सत श्री अकाल, नमस्कार आदाब दर्शकों, मैं तुहाडा गुरलाल हाजर प्रोग्राम ओपन प्लेटफॉर्म लैके जस पंजाबी दे मंच तों। दर्शकों, निवेकला प्रोग्राम इस सरकार नूं जिहड़े है करीब करीब 8-9 महीने हो गए। आपां किसानी अंदोलन की गल नहीं कर रहे, किसी होर विषय नूं लैके सी जिहड़ा पूरा हो गया, गल खत्म। पर निरंतर पिछले 40-50-60 खास करके ग्रीन रेवोल्यूशन तो बाद की गल करिए, जिहड़ा निगार आ रहा किसानी दे विच उत्तर भारत की, तो आप खास गल के करके गल करते हैं आपां पंजाब की किसानी की, जिहड़ा आत्महत्या वल, करजा, करप्शन ते उदू बाद प्रवास। की होगी नवी सरकार की नवी नीति या की होनी चाहिए है ताकि इन चीज़ों चो उस किसानी को कढ़िया जाए, तो वह जिहड़ा किता आ जिहड़ा गुरु नानक देव जी दस के गए कि इत्थे किरत करो, वंड छको ते नाम जपो, वह निरंतर जारी रह सके, वह किसानी सदा लई रह सके। अदरवाइज जिहड़े हालात बदतर बन रहे हैं, चाहे पानी के हालात लै लिए या किसानों की निग्गर की जिहड़ी फाइनैंशियल सिचुएशन है, जिहड़ी वित्तिक तौर पर जिहड़े मार खा रहे हैं, बड़ा फिक्र का विशा बनता जा रहा है। इस चीज़ पर झात पाउण उचेचे तौर पर, खास करके जिहड़ी नवी नीति आ रही है, ये की होगी झात पाउण साडे नाल बने हुए हैं गुरु अंगद देव यूनिवर्सिटी के एक्स टैक्निकल एडवाइजर, तो मैं उन्होंने बानी कहूँगा, डॉक्टर इशपाल सिंह बाजवा साडे नाल उचेचे तौर पर शिकागो तो बने हुए हैं। बाजवा साहब, डॉक्टर साहब, बहुत बहुत स्वागत जी, तुहाडा बड़े मशगूल हैं, तुसीं टाइम कढ़िया अज्ज। हाँ जी, सत श्री अकाल गुरलाल जी, और तुहाडे सारे देश प्रदेश के दर्शकों भी, और मेरे वालों भी सब तो पहला श्री गुरु गोबिंद सिंह दशमेश पिता सरबंस बानी और माता गुजर कौर चार साहबजादे ते समूह सिखा नूं जिन्हां शहीदियां पाईआं, मेरे वल्लों उन्हां नूं प्रणाम है, सत्कार है, और उन्हां दे सत्कार विच लख वारी सिर झुकदा है ते झुकदा ही रहेगा। हुण तुसीं गल कीती अज अपनी खेतीबाड़ी दी, जी देखो एक बड़ा बहुत वड्डा इशू है, सर दुनिया के 7.5 बिलियन लोग उन्हां दी फूड सिक्योरिटी उत्ते डिपेंड है। सारी दुनिया का जिहड़ा कोई अर्थचारा है वह को 80 ट्रिलियन डालर का, उहदे विचों जिहड़ा एग्रीकल्चर है ये 6.4% या कोई 4.5 ट्रिलियन के लागे इहदा योगदान है। हुण जिहड़ा चाइना ते इंडिया अपना ये प्रोड्यूस च नंबर 1 ते नंबर 2 है। चाइना दुनिया का 20% फूड प्रोड्यूस करता, इंडिया कोई 8% करता है, तो यूएसए 3rd place च है। बाकी जिहड़ी इंडस्ट्री सैक्टर है उहदी जिहड़ी कंट्रीब्यूशन होंदी है 3% है, पर सब तो ज़्यादा जिहड़ी कंट्रीब्यूशन सारी दुनिया के अराउंड वह होंदी है सर्विस सैक्टर, तो वह कोई 60% के लागे चले जाते। हुण देखो जिहड़ी GDP तुहानू पहला दसी अपनी टोटल दुनिया की, उहदे विचों एग्रीकल्चर का 6%। सो अगे हुण आपां देखदे आ इंडिया कित्थे, इंडिया की जिहड़ी टोटल इकानमी है वह कोई 2.4 ट्रिलियन की, और एक कंट्री कहिंदा वी असीं 2-3 सालां च 5 ट्रिलियन ते पहुंच, और इहदे वास्ते पहुंच सकदे आ, पर इहनां नूं अपने एग्रीकल्चर सैक्टर से बहुत ज़्यादा पहलां नालों भी बहुत ज़्यादा ध्यान देना पऊगा। हुण साडा एग्रीकल्चर जिहड़ा है वह कोई 16% GDP है, उहदा जिहड़ा रैंक है वह नंबर 2 है, चाइना का नंबर 1 है। इंडस्ट्री च आपां 23% है, अपना 6वां नंबर है इंडिया का, चाइना नंबर 1 है, और जिहड़ी सर्विस इंडस्ट्री है वह 61% है, इंडिया का जिहड़ा नंबर है वह 8 है, तो जिहड़ा अपना चाइना उहदे च नंबर 2 है, अमेरिका उस नंबर 1। हुण अगों आपां देखणी आ ये जिहड़ी डिस्ट्रीब्यूशन है GDP दी इंडिया च, ये कित्थों कित्थों आउंदी। पहलां तां ये देखो भई इंडिया भी 1947 च आजाद होया, पर चाइना अपने नालों 2 साल बाद च है 1949 च, वह साडे नालों इकानमी च बहुत अगे लंघ गए। जे असीं 2.5 ट्रिलियन ते आ वह तां आलमोस्ट 16 ट्रिलियन दे लागे पहुंचे पे हैं, अमेरिका के बहुत वो नेड़े लगे, अमेरिका कोई 22 ट्रिलियन दी। हुण जिहड़ी अपनी GDP इंडिया चो आउंदी है ये असीं इहनूं मोटे 2 ग्रुप च कर देना, 46% पिंडां तों आउंदी है और 54% शहरी खेत्रां तों आउंदी। हुण मैं कुछ फिगर दसण लग्गा, शायद दर्शक पहलां जाणदे होण पर ये बहुत इंपोर्टेंट है। इत्थे जिहड़ी एग्रीकल्चर है वह 40% बंदिआं नूं नौकरी देंदी है वर्ल्ड वाइड, बनाना नंबर 1 क्रॉप है दुनिया की,
6,000 वराइटीज एप्पल दियां जिहड़ियां दुनिया ते ग्रो हुंदियां। सब तो पहला डोमेस्टिकेटेड एनिमल गोट है। सिक्किम जिहड़ी आ 100% ऑरगैनिक है। इंडिया भी ऑरगैनिक वाले पासे नूं वध रहा है। हुण जिहड़े क्रेयॉन्स बनते हैं अपने बच्चों के उन्हां च सोयाबीन पैंदा है। इंडिया की जिहड़ी इंपोर्ट है वह कोई अपनी 1 लाख करोड़ की है पल्सिस ते ऑयल सीड च। बाकी जिहड़ियां असीं वैजीटेबल ते ऑयल सीड जो असीं उगाउंदे आ वह नंबर 2 ते हैं। 70% दुनिया दी फीमेल एग्रीकल्चर च कम करदी हैं। इंडिया जिहड़ा नंबर 2 प्रोड्यूसर है क्राप का ते 7th एक्सपोर्टर है। नंबर 2 इंडिया तुहानूं पहला दस्सिया वैजीटेबल फ्रूट च नंबर 2 ते है। हुण इंडिया नंबर 1 मिल्क का प्रोड्यूसर है। PAU 1962 इस्टैबलिश हुई। भाखड़ा डैम 1963 च कमीशन होया। ग्रीन रेवोल्यूशन जिहड़ी है वो 1960 के अर्लीयर च लगी जिदे विच हाईब्रिड इरीगेशन ते मोर फर्टिलाइजर कैमिकल पाए। 1974 च इंडिया जिहड़ा सी वो सैल्फ सफिशेंट हो गया। हुण फ्री मार्केट आ गई 1991 च। इन्हें जिहड़ा सारा सिस्टम सीगा दुनिया का हर पहलू का तिने सैक्टर एग्रीकल्चर इंडस्ट्री ते सर्विस उन्होंने इन्हें चेंज कर दिता। बाकी पंजाब नाल रिलेटेड गल है कि साडे कोल सब तो ज़्यादा ट्रैक्टर है। 14 लख ट्यूबवैल है। कई पिंडां च तां 3 एकड़ां पिछे एक ट्रैक्टर भी खड़ा है। मशीनरी बहुत ज़्यादा। ये सारी जिहड़ी एग्रीकल्चर सी इन्हें कैमिकल इंडस्ट्री करके ते इहदे विच अपना जिहड़ा सी पानी का घाट बहुत ज़्यादा पद्धर ते हो गई। हुण जिहड़ी पावर्टी है इंडियन फार्मर च वो 22.5% जिहड़े इंडियन फार्मर है वो अपनी बिलो पावर्टी लाइन ते रह रहे हैं। 4-5 स्टेट्स जिहड़ियां वो बहुत एग्रीकल्चर दे स्ट्रेस च आ गई हैं जिन्हां चों पंजाब भी एक है। नाल उहदे वैसट बंगाल है, फिर मेरा ख्याल बिहार है ते एक दो होर है। हुण जिहड़ी आपां जाणा हुण एनुअल इनकम, एनुअल इनकम जिहड़ी सी ओ 2016 च एक फार्मर दी इंडिया लैवल ते कोई 96,000 साल दी सी, 8,000 रुपया महीने दी। और उदों फिर एक जदों बीजेपी दी गवर्नमेंट 2014 च आई उन्होंने इहदा लेखा जोखा कीता ते 2016 च प्राइम मिनिस्टर मोदी ने एक अपने बयान दिता भी तुहाडी इनकम जिहड़ी फार्मर दी डबल हो जूगी 2022 तक। तो इहदा मतलब सी 8 तों 16,000 होनी सी और उहदे विच 1,92,000 साल दी होनी सी। हुण इहनूं आपां देखदे हां वी इह होई है कि नहीं होई। एक उत्थे कमेटी बनी सी, अशोक दलवाल उहदा हैड सी ते उहनां ने वर्कआउट कीता और जिन्हां दीआं फाइंडिंग्स बड़ियां इंटरेस्टिंग है और उन्होंने शुरू तो इसनूं इस तरह देखा भाई जिहड़ी इहनूं होण वास्ते जिन्ने भी सिस्टम चल रहे थे 2016 तक वो सारे उन्होंने स्पीड अप करन दी लोड़ सी, पैसे उन्होंने ज़्यादा पाउण दी लोड़ सी और ता इनकम डबल होनी सी। और इहदे वास्ते जिहड़ी GDP सी नगारा लग्या तो उस तो बाद जिहड़े हालात ने किसानी दे जे आपां डबल इनकम करांगे तां वी किसानी रिच या धनवान नहीं होएगी, सिर्फ इन्ना कि सर्वाइवल तक आ जाएगी। वह किदां हो गया, 2-3 मिनट है उहदे बारे माड़ा चानणा पाओ ब्रेक तो पहला। जदों ओवरऑल इकानमी वधदी है, GDP वधदी है, हर सैक्टर के लोगों को ज़्यादा पैसे मिलते हैं, फिर खुशहाली तो आ जाती है। पर यह देखना यह है भी इंडियन सिस्टम च ये क्यों नहीं आई। वो जिहड़ी डबल इनकम नहीं हुई उहदे वास्ते यह सी भी 7 सालों च एवरेज जिहड़ी सी GDP इनफ्लेशन दे नाल एडजस्ट करके वो कोई 10.5% रहनी चाहिए सी ते जिहड़ी फार्म सैक्टर सी उहदी ग्रोथ भी ज़्यादा चाहिए सी, पर वो नहीं हुई। जिहड़ी
ਆਪਣੀ ਜੀਡੀਪੀ ਸੀ ਉਹ ਤਾਂ 4 ਸਾਲਾਂ 'ਚ ਤਾਂ ਉਹ ਬਹੁਤ ਵਿੱਚ ਡਾਊਨ ਰਹੀ ਹੈ, ਪਰ ਉਹ ਦੁਬਾਰਾ ਜਾ ਕੇ ਜਿਹੜੀ ਐਵਰੇਜ ਬਣੀ ਉਹ 7 ਤੋਂ 8% ਅਕੋਰਡਿੰਗ ਟੂ ਗਵਰਨਮੈਂਟ ਐਸਟੀਮੇਟ ਨਿਕਲੀ। ਪਰ ਜਿਹੜੀ ਫਾਰਮ ਸੈਕਟਰ ਦੀ ਇਨਕਮ ਸੀਗੀ ਉਹ ਕੋਈ ਸਿਰਫ ਜਿਹੜੀ ਸੀ ਉਹ 3.7% 'ਤੇ ਹੀ ਰਹੀ। ਸੋ ਜੇ ਉਹ ਦੇਖਿਆ ਗਿਆ ਜਿਹੜਾ ਪ੍ਰੋਜੈਕਟਡ ਸੀ, ਅਗਰ ਇਹ ਜੋ ਕੁਛ ਵੀ ਇਹਨਾਂ ਨੇ ਕੀਤਾ ਅਗਰ ਉਹਨੂੰ ਕਰਕੇ ਦੇਖੀਏ, ਇਹ ਜਿਹੜੀ ਇਨਕਮ ਹੈ ਇਹ ਕੋਈ 12 ਕੁ ਹਜ਼ਾਰ 'ਤੇ ਜਾਏਗੀ। ਵਿੱਚੇ ਹੀ ਇਹਦੇ 'ਚੋਂ ਜਿਹੜੇ ਅੱਜ ਕੱਲ੍ਹ ਉਹ ਕੈਸ਼ ਡਿਪੋਜ਼ਿਟ ਵੀ ਮਿਲਦੇ ਹਨ, ਜਾਣੀ ਚਾਹੀਦੀ ਸੀ 21 ਹਜ਼ਾਰ 'ਤੇ, ਪਰ ਨਹੀਂ ਜਾਏਗੀ। ਹੁਣ ਉਸ ਰਿਪੋਰਟ 'ਚ ਇੱਕ ਹੋਰ ਚੀਜ਼ ਵੀ ਹੈ ਵੀ ਇਹ ਜਾ ਸਕਦੀ ਸੀ ਪਰ ਇਹਦੇ 'ਚ ਇਨਵੈਸਟਮੈਂਟ ਨਹੀਂ ਹੋਈ। ਇਹਦੇ 'ਚ $6 ਟ੍ਰਿਲੀਅਨ ਪਾਉਣ ਦੀ ਲੋੜ ਸੀਗੀ 2022 ਤੱਕ, ₹5 ਟ੍ਰਿਲੀਅਨ ਪਾਉਣੇ ਸੀ ਗਵਰਨਮੈਂਟ ਆਫ ਇੰਡੀਆ ਨੇ, 1 ਟ੍ਰਿਲੀਅਨ ਪ੍ਰਾਈਵੇਟ ਇਨਵੈਸਟਮੈਂਟ ਆਉਣੀ ਸੀ। ਅਗਰ ਇਹ ਆ ਜਾਂਦੀਆਂ ਤਾਂ ਮੁੜ ਕੇ ਜਿਹੜੀ ਸੀਗੀ ਇਹ ਆਪਣੀ ਇਹ ਬਣ ਜਾਣੀ ਸੀ ਡਬਲ, ਪਰ ਇਹ 40% ਡਾਊਨ ਰਹਿ ਗਈ ਆ। ਪਰ ਇਹਦੇ 'ਚ ਇੱਕ ਹੋਰ ਬੜਾ ਇੱਕ ਨਵੀਂ ਚੀਜ਼ ਹੈ ਕਿ ਜਿਹੜਾ ਪਿਛਲੀ ਵਾਰੀ ਬਜਟ ਪਾਸ ਹੋਇਆ 2022 ਦਾ, ਉਹ ਜਿਹੜਾ ਫਾਈਨੈਂਸ ਮਿਨਿਸਟਰ ਸੀ ਆਪਣੇ, ਉਹਨਾਂ ਨੇ ਡਬਲ ਇਨਕਮ ਦੀ ਕੋਈ ਗੱਲ ਹੀ ਨਹੀਂ ਕੀਤੀ। ਜੇ ਆਪਾਂ ਉਹ ਬਜਟ ਨੂੰ ਚੰਗੀ ਤਰ੍ਹਾਂ ਦੇਖੀਏ ਉਹਦੇ 'ਚ ਐਗਰੀਕਲਚਰ 'ਚ ਪੈਸੇ ਹੋਰ ਘਟਾ ਦਿੱਤੇ ਗਏ, ਸਗੋਂ ਇੱਕ ਨਵਾਂ ਨਾਰਾ ਦੇ ਦਿੱਤਾ ਬਈ ਹੁਣ 5 ਸਾਲਾਂ 'ਚ ਇੰਡੀਆ ਆਰਗੈਨਿਕ ਹੋ ਜਾਊਗਾ। ਸੋ ਬੜੀ ਅੱਛੀ ਗੱਲ ਹੈ ਅਗਰ ਹੋ ਜਾਏ, ਪਰ ਅੱਜ ਦੇ ਦਿਨ 'ਚ ਜਿਹੜਾ ਖਾਸ ਕਰਕੇ ਆਪਣਾ ਪੰਜਾਬ ਦਾ ਕਿਸਾਨ ਹੈ ਉਹਦੀ ਜਿਹੜੀ ਮਾਲੀ ਹਾਲਤ ਉਹ ਮਾੜੀ ਹੈ। ਉਹ ਅੱਗੇ ਚੱਲ ਕੇ ਆਪਾਂ ਉਹਨੂੰ ਦੇਖਦੇ ਹਾਂ ਬਈ ਉਹ ਕਿਵੇਂ ਕਿਵੇਂ। ਜੀ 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 ਡਾਕਟਰ ਸਾਹਿਬ, ਰੁਕਦੇ ਹਾਂ ਕੁਇਕ ਬ੍ਰੇਕ ਲਈ, ਉਸ ਤੋਂ ਬਾਅਦ ਤੁਸੀਂ ਤਿਆਰ ਰਹੋ। ਮੈਨੂੰ ਤੁਸੀਂ ਹੁਣੀ ਗੱਲ ਕੀਤੀ ਡਬਲ ਇਨਕਮ, ਜੋ ਮੇਰੇ ਕੈਲਕੂਲੇਸ਼ਨ ਜੋ ਮੇਰੇ ਕੋਲ ਫਿਗਰਸ ਹੈ, ਜੇ ਡਬਲ ਕਰ ਵੀ ਦਿੱਤੇ, ਜੋ ਹਾਲਾਂਕਿ ਬਹੁਤ ਇੰਪਾਸੀਬਲ ਨਹੀਂ ਹੈ, ਪਾਸੀਬਲ ਹੈਗੀ ਹੈ, ਪਰ ਕਰ ਪਰ ਇਹ ਲਈ ਬੜੀ ਐਫਰਟਸ ਚਾਹੀਦੀ, ਬਹੁਤ ਜ਼ਿਆਦਾ ਐਫਰਟਸ ਚਾਹੀਦੀ। ਜੇ ਐਫਰਟਸ ਇਮਾਨਦਾਰੀ ਨਾਲ ਆਨੈਸਟਲੀ ਜੇ ਇੰਪਲੀਮੈਂਟੇਸ਼ਨ ਹੋ ਜਾਵੇ ਉਹ ਚੀਜ਼ਾਂ ਦੀ, ਤਾਂ ਡਬਲ ਹੋ ਜੂਗੀ ਪੰਜਾਬ ਦੀ ਕਿਸਾਨੀ ਦੀ ਜਿਹੜੀ ਇਨਕਮ ਹੈ, ਉਸ 'ਤੇ ਵੀ ਸਿਰਫ ਸਰਵਾਈਵਲ ਹੋਏਗਾ। ਇਹ ਨਹੀਂ ਹੋਏਗਾ ਕਿ ਕੋਈ ਜਿਹੜਾ ਹੈਗਾ ਕਿਸਾਨ ਕੋਈ ਮਾੜਾ ਮੋਟਾ ਸੇਵਿੰਗ ਕਰ ਸਕੇਗਾ, ਮੇਰਾ ਖਿਆਲ ਨਹੀਂ। ਜੇ ਜੋ ਮੇਰੇ ਕੋਲ ਫਿਗਰਸ ਆਪਾਂ ਉਹ 'ਤੇ ਵੀ ਝਾਤ ਮਾਰਾਂਗੇ। ਫਿਰ ਆਪਾਂ ਬਜਟ ਵੱਲ ਵੀ ਚੱਲਾਂਗੇ, ਕਿਸਾਨੀ ਨੂੰ ਕੀ ਦੇਣਾ ਪੰਜਾਬ ਜਾਂ ਇੰਡੀਆ ਦਾ ਟੋਟਲ ਬਜਟ ਦੀ। ਦਰਸ਼ਕੋ ਸਰ, ਤੁਸੀਂ ਬ੍ਰੇਕ ਤੋਂ ਪਹਿਲਾਂ GDP ਅਤੇ ਉਹ ਫਿਗਰਸ ਦਿੱਤੀਆਂ ਸੀਗੀਆਂ, ਤਾਂ ਜਨਰਲ ਫੈਕਟਸ 'ਤੇ ਗੱਲ ਕੀਤੀ ਸੀਗੀ। ਖਾਸ ਕਰਕੇ ਮੈਨੂੰ ਵਧੀਆ ਲੱਗਿਆ ਜਦੋਂ ਆਪਾਂ ਡਬਲ ਇਨਕਮ ਦੀ ਗੱਲ ਕਰਦੇ ਹਾਂ, ਪਰ ਦੇਖਦੇ ਹਾਂ ਕਿੱਦਾਂ ਹੁੰਦਾ। ਪਰ ਉਸ ਤੋਂ ਪਹਿਲਾਂ ਮੈਨੂੰ ਇਹ ਦੱਸੋ ਤਾਂ ਕਿ ਆਪਾਂ ਇਹਨੂੰ ਦਰਸ਼ਕਾਂ ਨੂੰ ਰਿਲੇਟ ਕਰ ਸਕੀਏ, ਜਿਹੜਾ ਕੁਐਸਚਨ ਹੈ ਕਿ ਟੋਟਲ ਜਿਹੜੀ ਬਜਟ ਹੈ ਪੰਜਾਬ ਗਵਰਨਮੈਂਟ ਦਾ ਜਾਂ ਪੰਜਾਬ ਦੀ ਟੋਟਲ ਇਕਾਡਮੀ ਹੈ, ਉਹਦੇ ਵਿੱਚ ਕਿਸਾਨੀ ਦਾ ਕਿੰਨਾ ਕੁ ਰੋਲ ਹੈ, ਅਤੇ ਟੋਟਲ ਬਜਟ ਦੇ ਵਿੱਚ ਕਿੱਥੇ ਕਿੱਥੇ ਜਿਹੜੀਆਂ ਹੈਗੀਆਂ ਚੀਜ਼ਾਂ ਉਹ ਰਿਲੇਟ ਕਰਦੀਆਂ ਕਿਸਾਨੀ ਨਾਲ। ਅਜੇ ਗੁਰਲਾਲ ਜੀ, ਇਸ ਤਰ੍ਹਾਂ ਹੈ ਕਿ ਜਿਹੜੀ ਪੰਜਾਬ ਸਟੇਟ ਦੀ ਇਕਾਨਮੀ ਹੈ ਉਹ ਪ੍ਰਾਇਮਰੀ ਐਗਰੀਕਲਚਰ 'ਤੇ ਹੈ ਜੀ। 30% ਉਹਦੇ 'ਚ ਐਗਰੀਕਲਚਰ ਹੈ। ਜਿਹੜੀ ਸਾਡੀ ਸੈਕੰਡਰੀ ਹੈ ਇਲੈਕਟ੍ਰੀਸਿਟੀ, ਵਾਟਰ, ਯੂਟੀਲਿਟੀ, ਮੈਨੂਫੈਕਚਰਿੰਗ, ਉਹ ਕੋਈ 24% ਹੈ। ਅਤੇ ਜਿਹੜੀ ਸਾਡੀ ਤੀਜੇ ਲੈਵਲ ਦੀ ਹੈ ਟਰਚਰੀ, ਟਰੇਡ, ਹੋਟਲ, ਸਰਵਿਸ, ਟਰਾਂਸਪੋਰਟ, ਉਹ ਆਪਣੇ 46%। ਹੁਣ ਜਿਹੜੀ ਪੰਜਾਬ ਹੈ, ਜਦੋਂ ਆਪਾਂ ਸੈਂਟਰਲ ਲੈਵਲ 'ਤੇ, ਕੰਟਰੀ ਲੈਵਲ 'ਤੇ ਜਿਹਨੂੰ GDP ਕਹਿ ਦਈਏ, ਉਹ ਸਟੇਟ 'ਚ ਅਸੀਂ ਉਹਨੂੰ ਕਹਿੰਦੇ ਹਾਂ GSDP। ਬੜਾ ਫਰਕ ਨਹੀਂ ਹੁੰਦਾ, ਸਿਰਫ ਨਾਂ ਦਾ ਹੀ ਫਰਕ ਹੈ, ਗਰਾਸ ਸਟੇਟ ਡੋਮੈਸਟਿਕ ਪ੍ਰੋਡਕਟ, ਵੀ ਜਿੰਨੀਆਂ ਸਾਡੀਆਂ ਸਰਵਿਸਿਜ਼ ਗੁੱਡ, ਉਹਨਾਂ ਦੀ ਟੋਟਲ ਕੀਮਤ ਕੀ ਬਣਨੀ। ਪੰਜਾਬ ਦੀ 2021 'ਚ 5.41 ਲੱਖ ਕਰੋੜ ਬਣੀ ਸੀਗੀ। ਇਹ ਕੰਟਰੀ 'ਚ 16ਵਾਂ ਰੈਂਕ ਹੈ, ਇਹ ਆਪਣਾ 19ਵਾਂ ਰੈਂਕ ਪਰ ਕੈਪੀਟਾ ਇਨਕਮ 'ਚ ਹੈ। ਹੁਣ ਸਾਡਾ ਜਿਹੜਾ ਹੈਲਥ ਇੰਡੈਕਸ ਹੈ ਉਹ 9ਵੇਂ ਨੰਬਰ 'ਤੇ ਆ ਗਿਆ, ਜਦੋਂ ਕਿ ਅਸੀਂ 1981 'ਚ ਨੰਬਰ 1 'ਤੇ ਸੀ, 2001 'ਚ ਅਸੀਂ ਨੰਬਰ 4 'ਤੇ ਆ ਗਏ, ਔਰ ਹੁਣ ਅਸੀਂ 19ਵੇਂ ਰੈਂਕ 'ਤੇ ਪਹੁੰਚੇ, 19ਵੇਂ ਰੈਂਕ 'ਤੇ। ਹੁਣ ਜਿਹੜਾ ਹੁਣ ਜਿਹੜਾ ਪੰਜਾਬ ਦੇ ਬਜਟ ਦਾ ਆਪਾਂ ਐਨਾਲਿਸਿਸ ਕਰਦੇ ਹਾਂ, ਜਿਹੜਾ ਕਿ ਜਾਣ ਵਾਲੀ ਗਵਰਨਮੈਂਟ ਬਣਾ ਗਈ ਸੀ, ਪਹਿਲੇ ਸਾਲ ਤਾਂ ਉਹੀ ਚੱਲਣਾ, ਇਹ ਵੀ ਇੱਕ ਦਰਸ਼ਕਾਂ ਨੂੰ ਪਤਾ ਹੋਣਾ ਚਾਹੀਦਾ ਵੀ ਹਾਲੇ ਇਸ ਗਵਰਨਮੈਂਟ ਦਾ ਬਜਟ ਅਗਲੀ ਵਾਰੀ ਮਾਰਚ 'ਚ ਆਊ। ਇਹ ਪੁਰਾਣੇ ਉਸੇ ਦੇ ਚੱਲਦੇ, ਉਹਦੇ 'ਚ ਇਸ ਤਰ੍ਹਾਂ ਸੀ ਬਈ GDP ਐਗਰੀਕਲਚਰ ਦੀ ਰਹਿਣੀ ਸੀ 25%, ਇੰਡਸਟਰੀ ਵੀ 25%, ਸਰਵਿਸਿਜ਼ 50%।
ਜਿਹੜੀ ਸਾਡੀ 9% ਪਾਪੂਲੇਸ਼ਨ ਸੀ ਪੰਜਾਬ ਦੀ, ਉਹ ਬਿਲੋ ਪਾਵਰਟੀ ਲਾਈਨ ਹੈ, 9% ਅਨਇੰਪਲੋਇਮੈਂਟ ਹੈ। ਪਬਲਿਕ ਡੈਟ ਜਿਹੜਾ ਸਾਡੇ ਤੇ ਕੋਈ 3 ਲੱਖ ਕਰੋੜ ਦਾ, ਉਹ ਬਹੁਤ ਜ਼ਿਆਦਾ ਹੈ। ਉਹਦੀ 50% ਆਫ ਆਵਰ GSDP, ਉਹ ਡੈਟ ਰੇਸ਼ੋ ਆਪਣੀ ਉੱਥੇ ਹੈ। ਬਜਟ ਬੈਲੈਂਸ ਸਾਡੇ ਕੋਲ 25,000 ਕਰੋੜ ਸੀ, ਰੈਵਨਿਊ ਸਾਡੇ 89,000 ਕਰੋੜ ਹੈ, ਜਿਹੜੇ ਖਰਚੇ ਸਾਡੇ ਆ ਉਹ 1.55 ਲੱਖ ਕਰੋੜ ਹੈ। ਹੁਣ ਜਿਹੜਾ ਆਪਨੇ ਵਾਈਟ ਪੇਪਰ ਕੱਢਿਆ ਸੀ 2022, ਉਹਦੇ 'ਚ ਉਹਨਾਂ ਨੇ ਇਹ ਕਿਹਾ ਸੀ ਕੋਈ 3 ਮਿਲੀਅਨ ਲੋਕ ਕੰਟਰੀ 'ਚੋਂ ਬਾਹਰ ਕੰਟਰੀਆਂ 'ਚ ਰਹਿ ਰਹੇ, ਜਿਹੜੇ ਕਿ ਪੰਜਾਬ ਦੇ ਵਿੱਚ ਪੈਸਾ ਭੇਜਦੇ ਆ ਔਰ ਪੇਂਡੂ ਖਾਤੇ ਦਾ ਜਿਹੜਾ ਕੰਮ ਕਾਰ ਆ ਉਹਦੇ ਚਲਾਉਣ 'ਚ ਉਹਨਾਂ ਦਾ ਬੜਾ ਜ਼ਿਆਦਾ ਹੱਕ ਹੈ। ਔਰ ਜਿਹੜੀ ਉਹ ਪੁਰਾਣੀ ਸਰਕਾਰ ਸੀਗੀ ਉਹ 25,000 ਕਰੋੜ ਦੇ ਅਨਪੇਡ ਬਿੱਲ ਛੱਡ ਗਈ ਤੇ ਕੋਈ 3.25 ਲੱਖ ਕਰੋੜ ਦਾ ਕਰਜ਼ਾ ਛੱਡ ਗਈ। ਹੁਣ ਜਿਹੜੇ ਗੌਰਮੈਂਟ ਦੇ ਡੈਟ ਸੀਗੇ, ਇਹ ਬੜੀ ਇੱਕ ਇੰਟਰਸਟਿੰਗ ਚੀਜ਼ ਹੈ ਵੀ ਇਹ ਕਿਵੇਂ ਵਧੇ। ਇਹ ਆਪਣੇ ਦੇਖੋ 1997 'ਚ ਪੰਜਾਬ ਦੇ ਸਿਰ ਕਰਜ਼ਾ 15,500 ਕਰੋੜ ਦਾ ਸੀ, 1997 'ਚ 1997 'ਚ ਜੀ। ਇਹ ਫਿਰ ਵੇਖ ਲਓ ਤੁਸੀਂ, ਇਹ ਆਪਣੇ 2002 'ਚ ਇਹ 15 ਤੋਂ 32 ਹੋ ਗਿਆ, ਜਦੋਂ ਅਗਲੀ ਗੌਰਮੈਂਟ ਆਈ 2002 ਵਾਲੀ ਉਹ 7 ਤੱਕ, ਉਹ 32 ਤੋਂ ਇਹਨੂੰ ਕੋਈ 60 ਦੇ ਲਾਗੇ ਚਲ ਗਿਆ। ਮੁੜ ਕੇ ਫਿਰ 2007 'ਚ ਜਿਹੜੀ ਗੌਰਮੈਂਟ ਆਈ ਉਹ ਆਪਣੀ 60 ਤੋਂ ਕੋਈ 88 ਦੇ ਲਾਗੇ ਚਲ ਗਿਆ। ਜਿਹੜੀ 2012 ਤੋਂ 2017 ਤੱਕ ਆਈ ਉਹਦੇ ਵਿੱਚ ਕੋਈ ਜਿਹੜਾ ਕਰਜ਼ਾ ਸੀਗਾ ਸਟੇਟ ਦਾ 1 ਲੱਖ ਕਰੋੜ ਉਹ 'ਚ ਵੱਧ ਗਿਆ, 1 ਲੱਖ 2017 ਤੱਕ ਜੀ। ਇਹ 2012 ਤੋਂ 2017 ਤੱਕ ਜੀ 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 ਹਾਂਜੀ 1 ਲੱਖ। ਹੁਣ ਉਹਨੂੰ ਅਗਲੀ ਜਿਹੜੀ ਗੌਰਮੈਂਟ ਫਿਰ ਆਈ ਉਹਨਾਂ ਦੇ ਟਾਈਮ 'ਚ ਇਹ ਆਪਣੇ ਕੋਈ ਉਹਨਾਂ ਨੇ 50-60 ਹਜ਼ਾਰ ਕਰੋੜ ਇਹਦੇ 'ਚ ਹੋਰ ਐਡ ਕਰ ਦਿੱਤਾ। ਤੋ ਅੱਜ ਦੇ ਹਾਲਾਤ 'ਚ ਜਿਹੜੇ ਆਪਣੇ ਦੇ ਕਰਜ਼ੇ ਆ ਉਹ ਬਹੁਤ ਹੈ। ਜਿਹੜਾ ਰਿਜ਼ਲਟ ਫਿਰ ਹੁਣ ਜਿਹੜੀ ਸਾਡੀ ਬਾਰੋਇੰਗ ਕਪੈਸਿਟੀ ਹੈ ਸਾਡੀ ਸਟੇਟ ਦੀ ਉਹ ਨੈਗੇਟਿਵ 'ਚ ਹੈ, ਉਹ ਨੈਗੇਟਿਵ 6% ਉਹ ਨੈਗੇਟਿਵ ਹੈ, ਉਹ ਨੈਗੇਟਿਵ 6% ਹੈ। ਸਾਡੇ ਕੋਲ ਕੋਈ ਅਸੈਟ ਜਾਂ ਜਿਹੜਾ ਸਾਡਾ ਅਰਥਚਾਰਾ ਹੈ ਉਹ ਹਿੱਲਿਆ ਪਿਆ। ਸੋ ਜਿਹੜੀਆਂ ਸਾਡੀਆਂ ਪੋਲਿਸੀਜ਼ ਇੰਨੇ ਸਾਲਾਂ ਦੀਆਂ ਰਹੀਆਂ ਇਹ ਸਭ ਉਹਦੇ ਨਤੀਜੇ ਹੈ। ਚੀਜ਼ ਇਹ ਹੈ ਜਿਹੜੇ ਦੱਸਣ ਵਾਲੇ ਆ, ਜਿਹੜੇ ਬਣਾਉਣ ਵਾਲੇ ਆਲ ਇੰਡੀਆ ਲੈਵਲ 'ਤੇ ਹੀ, ਉਹ ਬੰਦੇ ਮੇਰਾ ਨਹੀਂ ਖਿਆਲ ਬਈ ਉਹ ਕੋਈ ਇਹਦੇ 'ਚ ਇੰਨੀ ਭੋਖ ਪੜਤਾਲ ਕਰਨੀ ਚਾਹੁੰਦੇ ਆ। ਜਿਵੇਂ ਸਿਸਟਮ ਚੱਲ ਰਿਹਾ ਉਹਨੂੰ ਚੱਲੇ ਜਾਂਦੇ, ਹੋ ਸਕਦਾ ਵੀ ਉਹਦੇ 'ਚ ਇਹਨਾਂ ਲੋਕਾਂ ਨੂੰ, ਐਡਮਿਨਿਸਟ੍ਰੇਸ਼ਨ ਨੂੰ, ਦੂਜਿਆਂ ਨੂੰ, ਅਮਲੇ ਫੈਲੇ ਨੂੰ, ਸਟੇਕ ਹੋਲਡਰ ਨੂੰ ਕੋਈ ਲਾਲਚ ਹੋਵੇ, ਮੈਂ ਨਹੀਂ ਕੁਛ ਕਹਿ ਸਕਦਾ। ਪਰ ਅਸੀਂ ਇਹਨਾਂ ਚੀਜ਼ਾਂ ਨੂੰ ਠੀਕ ਕਰਨ ਵਾਸਤੇ ਬਹੁਤ ਜ਼ਿਆਦਾ ਇੱਕ ਇਹਦੀ ਜ਼ਰੂਰਤ ਹੈ। ਹੁਣ ਪੰਜਾਬ ਕੋਲ ਇੰਨਾ ਵੱਡਾ ਫਰਟਾਈਲ ਲੈਂਡ ਏਰੀਆ ਹੈ, ਸਾਡੀ ਇੰਨੀ ਹਾਈ ਪ੍ਰੋਡਕਟੀਵਿਟੀ ਇੱਥੇ ਹੁੰਦੀ ਹੈ, ਔਰ ਜਿਹੜੇ ਸਾਡੇ ਲੋਕ ਹੈ ਜ਼ਿਮੀਦਾਰ, ਖਾਸ ਕਰਕੇ ਅਸੀਂ ਉਹਨਾਂ ਦੀ ਗੱਲ ਕਰ, ਉਹ ਹਾਲੇ ਵੀ ਸਭ ਤੋਂ ਪੂਅਰ ਹੈ। ਰਾਈਟ ਡਾਕਟਰ ਸਾਹਿਬ, ਆਪਣੇ ਕੋਲ 2 ਮਿੰਟ ਰਹਿ ਗਏ ਬ੍ਰੇਕ ਤੋਂ ਪਹਿਲਾਂ, ਮੈਨੂੰ ਰੀਗੇਨ ਦੱਸੋ ਵੀ ਇਹਦਾ ਰੀਗੇਨ ਆਪਾਂ ਕਿੱਦਾਂ ਪੈਰਾਂ 'ਤੇ ਮੁੜ ਕੇ ਕਿੱਦਾਂ ਆਉਣਾ, ਉਹ ਦੱਸੋ ਮਾੜਾ ਜਿਹਾ। ਹਾਂ ਰੀਜ਼ਨ ਹੁਣ ਆਪਾਂ ਅਗਲੀ ਸੈਗਮੈਂਟ 'ਚ ਇਹਨਾਂ ਨੂੰ ਕਰਾਂਗੇ ਵੀ ਅਸੀਂ ਇਹਨੂੰ ਕੀ ਚੇਂਜਿਸ ਕਰਨੀ ਹੈ। ਹਾਲੇ ਤਾਂ ਅਸੀਂ ਸਿਰਫ ਇਹਦਾ ਇੱਕ ਸਿੰਥੇਸਿਸ ਬਣਾ ਰਹੇ ਹਾਂ ਇਹਨਾਂ ਸਾਰੀਆਂ ਫਿਗਰਸ ਤੋਂ ਵੀ ਸਾਡੀ ਸਿਚੁਏਸ਼ਨ ਕੀ ਹੈ। ਹੁਣ ਪੰਜਾਬ ਦੇ ਵਿੱਚ 2-3 ਚੀਜ਼ਾਂ ਹੀ ਆ ਮੇਨ। ਇੱਕ ਤਾਂ ਸਾਡੀ ਸਟੇਟ ਦਾ ਡੈਟ ਹੈ, ਜਿਵੇਂ ਕਿਹਾ ਵੀ ਹੁਣ ਸਾਨੂੰ ਕੋਈ ਬੋਰੋਇੰਗ ਕਪੈਸਿਟੀ ਸਾਡੀ ਜਿਹੜੀ ਹੈ ਬੜੀ ਡਾਊਨ ਹੋ ਗਈ। ਸਾਡੇ ਇੰਡੀਵਿਜੁਅਲ ਡੈਟ ਬੜੇ ਲੋਕਾਂ ਦੇ ਵੀ, ਜਿਹੜੀਆਂ ਜ਼ਿਮੀਦਾਰ ਆਪਣੀਆਂ ਲਿਮਿਟਸ ਲੈ ਕੇ ਆਈ ਚਲਾਈ ਕਰ ਰਹੇ ਹਾਂ। ਜਿਹੜੀ ਸਾਡੀ ਪ੍ਰੋਡਿਊਸ ਹੈ, ਜਦੋਂ ਜਿਹੜਾ ਬੰਦਾ ਕਰਜ਼ੇ ਥੱਲੇ ਹੋਵੇ ਉਹਦਾ ਐਡਵਾਂਟੇਜ ਹੀ ਲਿਆ ਜਾਂਦਾ, ਕਿਉਂਕਿ ਉਹਦੀ ਆਪਣੀ ਕੋਈ ਸੇਅਰ ਨਹੀਂ ਹੁੰਦੀ। ਉਹ ਠੀਕ ਹੈ, ਅਸੀਂ ਹੁਣ ਉਹ ਲੱਗੇ ਹਾਂ ਸਿਰ ਸੁੱਟ ਕੇ ਸਵੇਰ ਤੋਂ ਸ਼ਾਮ ਤੱਕ, ਅਸੀਂ ਆਪਣੀ ਜ਼ਮੀਨ ਤੋਂ ਜਿਵੇਂ ਵੀ ਇਨਕਮ ਆਉਂਦੀ ਹੈ, ਠੇਕੇ ਤੋਂ ਆਉਂਦੀ ਹੈ, ਕੋਈ ਲੋਕ ਕੰਮ ਕਰਦੇ ਆ ਨਹੀਂ ਕਰਦੇ, ਪਰ ਹਰ ਕਿਸਾਨ ਦੀ
एक लिमिट बन चुकी है। जेडे साडे लैंडलेस लोग हैं उन्होंने का बहुत माड़ा हाल है। ये अगली सेगमेंट से जाके देखांगे भी ये लोग उत्थे केड़े हालात रह रहे, केड़े वो मिनिमम इनकम दिहाड़ी से वो लोग उत्थे चल रहे। और वो गल ठीक है कि बाहरले लोगों जो परिवार के मैंबर एक एक दो दो गए है वो कुछ थोड़ी चीज इतो अमदाद भेज देंगे है, आई चलाई जी है चल पर रही है। वो आपका परिवार चलाने तो बाद वो कुछ हद तक ही कर सकते हैं, कोई टाइम लिमिट सुनी है उस तो बाद वो भी बंद हो जाते। आपां उन्हां नूं जिहड़े उत्थे बैठे आ वो किसान वो जिहड़े मजदूर जिदा तुसीं हुणी गल कीती कि वो जिहड़े डेली बेसिस वाले आ उन्हां नूं भी स्मॉल फार्मर दैन मीडियोकर एंड लार्ज फार्मर। पहलां मैनूं रोल ऑफ एग्रीकल्चर इन स्टेट ऑफ पंजाब जिहड़ा इकानमी ਦੇ ਵਿੱਚ ਕਿੰਨਾ ਅਸਰ ਪਾਉਂਦਾ ਉੱਤੇ ਮਾੜੀ ਜੀ ਫਿਗਰਸ ਦੇ ਕੇ ਫਿਰ ਰੀਗੇਨ ਤੇ ਰეკਮੈਂਡੇਸ਼ਨ ਨਾਲ ਚੱਲਦੇ ਆ ਸਰ, ਉੱਤੇ ਮਾੜੀ ਝਾਤ ਮਾਰ ਕੇ ਅੱਗੇ ਵਧੋਗੇ? ਹਾਂਜੀ, ਆ ਜਿਹੜੀ ਆਪਣੀ ਪੰਜਾਬ ਸਟੇਟ ਦੀ ਇਕਾਨਮੀ ਹੈ ਜੀ, ਐਗਰੀਕਲਚਰ ਕ੍ਰਾਪ ਸਾਈਡ ਤੋਂ ਕੋਈ 18% ਕੰਟਰੀਬਿਊਸ਼ਨ ਹੈ, ਜਿਹੜੀ ਲਾਈਫ ਸਟਾਕ ਹੈ ਉਹ ਕੋਈ 10% ਹੈ, ਜਿਹੜੀ ਸਾਡੀ ਫੋਰੈਸਟਰੀ ਤੇ ਲਾਗਿੰਗ ਵੁੱਡ ਉਹ ਕੋਈ 2.5% ਹੈ, ਫਿਸ਼ਰੀ ਜਿਹੜੀ ਹੈ ਉਹ ਕੋਈ 0.5% ਹੈ। ਸੋ ਜਿਹੜਾ ਟੋਟਲ ਹੈ ਐਗਰੀਕਲਚਰ ਦਾ ਪੰਜਾਬ 'ਚ ਉਹ 30 ਤੋਂ 32% ਹੈ। 63% ਲੋਕ ਆਪਣੇ ਪਿੰਡਾਂ 'ਚ ਰਹਿੰਦੇ ਆ, 37% ਆਪਣੇ ਸ਼ਹਿਰਾਂ 'ਚ ਰਹਿੰਦੇ ਆ। ਟੋਟਲ ਜਿਹੜੀ ਵਰਕ ਫੋਰਸ ਹੈ ਉਹ 91 ਲੱਖ ਹੈ ਅਤੇ ਐਗਰੀਕਲਚਰ 'ਚ ਕੋਈ 36 ਲੱਖ ਲੋਕ ਜਿਹੜੇ ਆ ਉਹ ਪੰਜਾਬ 'ਚ ਕੰਮ ਕਰਦੇ। ਹੁਣ ਜਿਹੜੇ ਸਾਡੇ ਟੋਟਲ ਕਰਾਪ ਏਰੀਆ ਪੰਜਾਬ ਦਾ ਉਹ ਕੋਈ 79 ਲੱਖ ਹੈਕਟੇਅਰ ਹੈ, ਕਿਉਂਕਿ ਉਂਝ ਤਾਂ 42 ਲੱਖ ਹੈਕਟੇਅਰ ਹੈ ਪਰ ਬਹੁਤ ਸਾਰੀ ਜਿਹੜੀ ਜ਼ਮੀਨ ਹੈ ਉਹ 2 ਫਸਲਾਂ ਹੁੰਦੀਆਂ ਉੱਤੇ। ਸਾਡੀ ਕਰਾਪ ਇੰਟੈਂਸਿਟੀ ਜਿਹੜੀ 190% ਹੈ ਕਿ ਜਿਹੜੀ ਕਿ ਇੱਕ ਬਹੁਤ ਜ਼ਿਆਦਾ ਹੈ, ਸਭ ਤੋਂ ਜ਼ਿਆਦਾ ਦੁਨੀਆ 'ਚ ਨੀਦਰਲੈਂਡ 'ਚ ਹੈ, ਉੱਥੇ 232%। ਪਰ ਪੰਜਾਬ ਵੀ ਜਿਹੜਾ ਹੈ ਅਸੀਂ ਵੀ ਬਹੁਤ ਉੱਥੇ ਘਣੀ ਖੇਤੀ ਕਰਦੇ ਹਾਂ, ਵੱਧ ਤੋਂ ਵੱਧ ਅਸੀਂ ਜ਼ਮੀਨ ਨੂੰ ਕਰਦੇ। ਇਸੇ ਕਰਕੇ ਚਿੰਤਾ ਦਾ ਵਿਸ਼ਾ ਹੈ ਕਿਉਂਕਿ ਪ੍ਰੋਡਕਟਿਵਿਟੀ ਬਹੁਤ ਵਧੀ ਹੈ, ਕੋਈ ਇਹਦੋਂ ਵੱਧ ਹੋਰ ਜ਼ਮੀਨ ਵੀ ਨਹੀਂ ਆਉਣੀ। ਇਸ ਕਰਕੇ ਸਾਨੂੰ ਦੇਖਣਾ ਪੈਣਾ ਵੀ ਉਹ ਕਰਨਾ ਕੀ। ਹੁਣ ਇਹਦੇ 'ਚ ਕੰਟਰੀਬਿਊਸ਼ਨ ਇਸ ਤਰ੍ਹਾਂ ਦੇਖ ਲੈਂਦੇ ਹਾਂ ਕਿ ਜਿਹੜੀਆਂ ਸਾਡੀਆਂ ਇਹ 73 ਲੱਖ ਜਿਹੜੀ ਹੈਗੀ ਹੈ ਹੈਕਟੇਅਰ ਉਹ ਅਸੀਂ ਕੋਈ ਸੀਰੀਅਲ ਦੇ ਥੱਲੇ ਕਰ ਦਿੰਦੇ ਹਾਂ। ਫਿਰ ਜਿਹੜੀਆਂ ਮਿਲਟਸ ਜਾਂ ਕੋਰਸ ਗ੍ਰੇਨ ਹੈ ਉਹ ਸਿਰਫ 2 ਲੱਖ ਹੈਕਟੇਅਰ ਹੈ। ਜਿਹੜੀਆਂ ਦਾਲਾਂ ਅਤੇ ਓਇਲ ਸੀਡ ਹੈ ਉਹ 62,000 ਹੈਕਟੇਅਰ ਹੈ, ਗੰਨੇ ਥੱਲੇ 87,000 ਹੈਕਟੇਅਰ ਹੈ, ਕਾਟਨ ਦੇ ਥੱਲੇ 2.5 ਲੱਖ ਹੈਕਟੇਅਰ ਹੈ, ਵੈਜੀਟੇਬਲ ਐਂਡ ਫਰੂਟ ਦੇ ਥੱਲੇ 2.25 ਹੈਕਟੇਅਰ ਹੈ। ਹੁਣ ਦੇਖੋ ਪੰਜਾਬ 'ਚ ਇੰਨੀ ਐਗਰੀਕਲਚਰ ਇਕਾਨਮੀ ਹੈ ਸਟੇਟ, ਇੱਥੇ ਰਿਚ ਤਾਂ ਸਾਡਾ ਜਿਹੜਾ ਬੰਦਾ ਪੰਜਾਬ 'ਚ ਹੋਣਾ ਚਾਹੀਦਾ ਸੀ ਉਹ ਐਗਰੀਕਲਚਰ ਫਾਰਮਰ ਹੋਣਾ ਚਾਹੀਦਾ, ਜਿਵੇਂ ਚਾਈਨਾ ਹੈ। ਅਗਰ ਚਾਈਨਾ ਦੀ ਪ੍ਰੋਡਕਸ਼ਨ ਸਭ ਤੋਂ ਜ਼ਿਆਦਾ ਹੈ ਅਤੇ ਜਿਹੜਾ ਉੱਥੇ ਰਿਚੈਸਟ ਇਨਸਾਨ ਹੈ, ਰਿਚੈਸਟ ਫਾਰਮਰ ਆਫ ਦਾ ਵਰਲਡ, ਉਹ ਚਾਈਨਾ 'ਚ ਰਹਿੰਦਾ, ਉਹ ਪਿਗ ਫਾਰਮਰ ਹੈ, ਉਹ ਪਿਗ ਫਾਰਮਰ। ਔਰ ਸਾਡੀ ਸਟੇਟ ਦੇ ਵਿੱਚ ਜਿਹੜਾ ਰਿਚੈਸਟ ਪਰਸਨ ਹੈ ਉਹ ਟਰਾਈਡੈਂਟ ਇੰਡਸਟਰੀ ਦਾ ਓਨਰ, ਇਹ ਕੋਈ ਬਰਨਾਲਾ ਡਿਸਟ੍ਰਿਕਟ ਦੀ ਪ੍ਰਾਈਵੇਟ ਲਿਮਿਟਡ ਕੰਪਨੀ ਹੈ, ਅੱਛਾ ਹੈ, ਲੋਕਾਂ ਨੂੰ ਨੌਕਰੀ ਪਾਣੀ ਦਿੱਤਾ ਉੱਥੇ। ਸੋ ਇਹ ਉਹਨਾਂ ਦਾ ਹੈ। ਹੁਣ ਅੱਗੋਂ ਆਪਾਂ ਦੇਖਣਾ ਹੈ ਇਸ ਸੈਗਮੈਂਟ 'ਚ ਬਈ ਜਿਹੜੇ ਪੰਜਾਬ ਦੀ ਸਾਰੀ ਜਿਹੜੀ ਧਰਤੀ ਹੈ ਟਾਕਸਿਕ ਪਾਣੀ ਹੋ ਗਿਆ, ਟਾਕਸਿਕ ਆਪਣੀ ਲੈਂਡ ਹੋ ਗਈ ਹੈ, ਆਪਣੀ ਜਿਹੜੀ ਹਵਾ ਹੈ ਉਹ ਉਹਦੀ ਜਿਹੜੀ ਕੁਆਲਿਟੀ ਹੈ ਬੜੀ ਪੂਅਰ ਹੋ ਗਈ ਹੈ। ਇਹ ਗ੍ਰੀਨ ਰੈਵੋਲਿਊਸ਼ਨ ਦੇ ਡਾਰਕ ਇਫੈਕਟ ਹੈ ਪੰਜਾਬ ਦੇ, ਇਹਦੇ ਨਾਲ ਸਾਡਾ ਹੈਲਥ ਹੈਲਥ ਸਟਰਕਚਰ ਜਿਹੜਾ ਹੈ ਉਹ ਲੋਕਾਂ ਦਾ ਹਿੱਲ ਗਿਆ, ਕੈਂਸਰ ਜਿਹੜਾ ਹੈ ਬਹੁਤ ਜ਼ਿਆਦਾ ਵੱਧ ਗਿਆ, ਇਨਕਮ ਫਿਰ ਜਿਹੜੀ ਹੈ ਉਹ ਹੈ ਨਹੀਂ। ਸੋ ਪੰਜਾਬ ਦੇ ਵਿੱਚ 1980 ਦੇ ਬਾਅਦ ਸਾਡੀਆਂ ਲੈਂਡ ਦੇ ਵਿੱਚੋਂ 51 ਲੱਖ ਤਾਂ ਨਾਈਟ੍ਰੋਜਨ ਡਿਪਲੀਟ ਹੋ ਗਈ, 51 ਲੱਖ ਟਨ, 47 ਲੱਖ ਟਨ ਸਾਡਾ ਪੋਟਾਸ਼ੀਅਮ ਡਾਊਨ ਹੋ ਗਿਆ ਜ਼ਮੀਨਾਂ ਦਾ, 65,000 ਟਨ ਫਾਸਫੋਰਸ
ਡਾਊਨ ਹੋ ਗਿਆ। ਇਹਨੂੰ ਪੂਰਾ ਕਰਨ ਵਾਸਤੇ ਫਿਰ ਅਸੀਂ ਵਿੱਚ ਹੋਰ ਐਗਰੀਕਲਚਰ ਦੇ ਕੈਮੀਕਲ ਤੇ ਫਰਟੀਲਾਈਜ਼ਰ ਸੁੱਟਦੇ ਹਾਂ। ਸੋ ਇਹ ਜਿਹੜੀ ਉਹ ਚੀਜ਼ਾਂ ਹੈ ਉਹਨੂੰ ਹੋਰ ਟਾਕਸੀਸਿਟੀ ਵਧਾਉਂਦੀਆਂ। ਫਿਰ ਸਾਡੀ ਪੋਲਿਊਸ਼ਨ ਬਹੁਤ ਹੈ ਸਟੇਟ ਦੇ ਵਿੱਚ, ਥਾਂ ਥਾਂ ਤੇ ਹੜਤਾਲ ਹੈ, ਜਿਹੜੀਆਂ ਫੈਕਟਰੀਆਂ ਹੈ ਉਹਨਾਂ ਦੇ ਰੈਗੂਲੇਸ਼ਨ ਆਪਣੇ ਕੰਟਰੋਲ ਹੈ ਨਹੀਂ ਗੇ। ਸੋ ਇਸ ਕਰਕੇ ਪਹਿਲਾਂ ਵੀ ਦੱਸਿਆ ਸੀ ਵੀ 119 ਬਲਾਕ ਸਾਡੇ 147 ਚੋਂ ਪਾਣੀ 'ਚ ਡੈਫੀਸ਼ੈਂਟ ਹੈ। ਪਾਣੀ ਅਸੀਂ ਇੰਨਾ ਜ਼ਿਆਦਾ ਖਿੱਚ ਲਿਆ ਕਿ 20 ਸਾਲਾਂ ਦੇ ਬਾਅਦ ਸਾਨੂੰ ਐਂ ਲੱਗਦਾ ਵੀ ਸਾਡਾ ਪਾਣੀ ਜਿਹੜਾ ਹੈ ਉਹ ਉੱਥੋਂ ਮੁੱਕ ਵੀ ਸਕਦਾ, ਕਿਉਂਕਿ ਅਸੀਂ ਆਏ ਸਾਲ ਜਿਹੜਾ ਹੈ ਉਹ 17 ਬਿਲੀਅਨ ਕਿਊਬਿਕ ਮੀਟਰ ਦਾ ਜਿਹੜਾ ਅਸੀਂ ਘਾਟਾ ਪਾ ਰਹੇ ਹਾਂ। ਉਹ ਰੀਚਾਰਜ ਘੱਟ ਹੁੰਦਾ, ਖਿੱਚਦੇ ਅਸੀਂ ਜ਼ਿਆਦਾ। ਸੋ ਹੁਣ ਜਦੋਂ ਇਹ ਸਭ ਕੁਛ ਇਹ ਹੋਇਆ, ਇਹਦੇ ਨਾਲ ਇਨਵਾਇਰਮੈਂਟਲ ਕ੍ਰਾਈਸਿਸ, ਐਗਰੇਰੀਅਨ ਕ੍ਰਾਈਸਿਸ, ਇਨਕਮ ਕ੍ਰਾਈਸਿਸ, ਇਹ ਸਭ ਕੁਝ ਜਿਹੜਾ ਉਹ ਚੱਲ ਰਿਹਾ। ਸੋ ਆਪਾਂ ਜਿਹੜੇ ਬਜਟ ਦੀ ਤੁਹਾਨੂੰ ਪਹਿਲਾਂ ਗੱਲ ਦੱਸੀ ਸੀ, ਪੈਸੇ ਸਟੇਟ ਕੋਲ ਹੈ ਨਹੀਂ, ਸੈਂਟਰ ਅੱਜ ਦੇ ਦਿਨ 'ਚ ਸਾਨੂੰ ਕੋਈ ਪੈਸੇ ਦੇਣ ਨੂੰ ਤਿਆਰ ਨਹੀਂ। ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ, ਕਿਉਂਕਿ ਇਹ ਬੜੀ ਇੱਕ ਵਾਈਟਲ ਸਟੇਜ ਹੈ, ਇਹਨੇ ਆਪਣਾ ਪਾਰਟ ਪੂਰਾ ਅਦਾ ਕੀਤਾ। ਜਦੋਂ ਲੋੜ ਸੀ ਉੱਥੇ ਪੰਜਾਬ ਸਟੇਟ ਕੰਮ ਆਈ, ਔਰ ਅਸੀਂ ਬਿਲਕੁਲ ਉੱਥੇ, ਉਦੋਂ ਲੋੜ ਸੀ ਕੰਟਰੀ ਨੂੰ, ਠੀਕ ਹੈ ਸਾਨੂੰ ਵੀ ਉਹਦੇ 'ਚ ਇਕਨੋਮਿਕ ਸਾਡੀ ਠੀਕ ਹੋਈ ਹੈ, ਪਰ ਅੱਜ ਦੇ ਦਿਨ 'ਚ ਇਹਦਾ ਇੱਕ ਸਿਸਟਮ ਹੈਗਾ ਠੀਕ ਕਰਨ ਦਾ, ਜਿਹੜਾ ਹੁਣ ਆਪਾਂ ਲਾਸਟ ਸੈਗਮੈਂਟ 'ਚ ਉਹਨੂੰ ਕਰਾਂਗੇ। ਇਹ ਕੋਈ ਐਡਾ ਔਖਾ ਕੰਮ ਨਹੀਂ ਹੈ ਵੀ ਜਿਹੜਾ ਅਸੀਂ ਕਰ ਨਹੀਂ ਸਕਦੇ। ਸੋ ਹੁਣ ਇਸ ਤਰ੍ਹਾਂ ਕਰਕੇ ਬਈ ਜਿਹੜੇ ਪਹਿਲਾਂ ਲੇਖੇ ਜੋਖੇ 25 ਸਾਲ ਦੇ ਹੋਏ ਨਹੀਂ, ਉਹ ਆਮ ਗੌਰਮੈਂਟ, ਆਪ ਦੀ ਗੌਰਮੈਂਟ ਨੇ ਇਹ ਕਿਹਾ ਸੀ ਵੀ ਅਸੀਂ 6 ਮਹੀਨਿਆਂ 'ਚ ਆਈ ਵਾਰੀ ਫਾਈਨੈਂਸ਼ੀਅਲ ਡੇਟਾ ਦਿਆ ਕਰਾਂਗੇ, ਹੋਪਫੁਲੀ ਉਹ ਦੇਣ। ਔਰ ਹੁਣ ਠੀਕ ਹੈ, ਉਹਨਾਂ ਕੋਲ ਗੌਰਮੈਂਟ ਹੈਗੀ ਹੈ, ਉਹ ਆਪਣੀ ਪੂਰੀ ਰਿਸਪਾਂਸੀਬਿਲਟੀ ਸਮਝ ਕੇ ਇਸ ਕੰਮ ਨੂੰ ਅੱਗੇ ਲੈ ਕੇ ਜਾਣ, ਕਿਉਂਕਿ ਮੌਕੇ ਦੀ, ਸਮੇਂ ਦੀ, ਲੋਕਾਂ ਦੀ ਬਹੁਤ ਜ਼ਿਆਦਾ ਲੋੜ ਹੈ। ਸਿਆਸਤ ਹੁਣ ਸਿਆਸਤ ਖਤਮ ਹੋਣੀ ਚਾਹੀਦੀ ਹੈ, ਬਲੇਮਬਾਜ਼ੀ ਇੱਕ ਦੂਜੇ 'ਤੇ ਮੁੱਕਣੀ ਚਾਹੀਦੀ ਹੈ। ਜਿਹੜੇ ਐਵੇਂ ਮਿਥਸ ਔਰ ਕਈ ਜਿਹੜੇ ਗਲਤ ਅਫਵਾਹਾਂ ਇੱਕ ਦੂਜੇ 'ਤੇ ਬਲੇਮ ਲਾਉਣਾ ਪੋਲੀਟੀਸ਼ੀਅਨਾਂ ਦਾ, ਉਹ ਬੰਦ ਹੋਣਾ ਚਾਹੀਦਾ। ਔਰ ਜਿਹੜੀ ਲੋਕਾਂ ਦੀ ਸਿਸਟਮ ਹੈ ਸਾਡੇ, ਉਹ ਠੀਕ ਕਰਨੇ ਚਾਹੀਦੇ ਹੈ, ਖਾਸ ਕਰਕੇ ਹੁਣ ਵੀ ਐਗਰੀਕਲਚਰ ਸਾਡਾ ਇਹ ਕਿਵੇਂ ਰੀਵਾਈਟਲਾਈਜ਼ ਹੋਵੇ, ਉਹਦੇ 'ਤੇ ਆਪਾਂ ਇੱਥੇ ਇਹਦੇ 'ਚ ਚੱਲਦੇ ਹਾਂ। ਡਾਕਟਰ ਸਾਹਿਬ, ਆਪਣੇ ਕੋਲ 2-3 ਮਿੰਟ ਹੈਗੇ ਬ੍ਰੇਕ ਤੋਂ ਪਹਿਲਾਂ। ਇੱਕ ਤਾਂ ਤੁਸੀਂ ਗੱਲ ਕੀਤੀ ਫਿਗਰਸ ਦੀ, 34% ਕਿਸਾਨ ਜਿਹੜੇ ਆ ਸਮਾਲ ਆ, 66% ਦੇ ਕਰੀਬ ਮੀਡੀਓਕਰ ਅਤੇ ਲਾਰਜ ਨੇ। ਰੈਕਮੈਂਡੇਸ਼ਨਸ 'ਤੇ ਤੁਹਾਡੀ ਗੱਲ, ਆਪਾਂ ਮੁਕਤੀਆਂ 'ਤੇ ਕਿ ਜਿਹੜੇ ਐਗਰੀਕਲ ਆਪਣਾ ਜ਼ਹਿਰ ਕੁਲ ਰਿਹਾ, ਜਿਹੜੀ ਤੁਸੀਂ ਗੱਲ ਕੀਤੀ ਪਾਣੀ ਦੇ ਹਾਲਾਤ ਦੀ ਗੱਲ ਕੀਤੀ, ਕੱਦੂ ਕਿੱਦਾਂ ਆਪਾਂ ਉਹਨੂੰ ਜਿੱਦਾਂ ਡਿਵਰਸੀਫਿਕੇਸ਼ਨ ਨਾਲ ਕਿੱਦਾਂ ਲਿਜਾਣਾ, ਇਹ ਬਾਅਦ 'ਚ ਗੱਲ ਕਰਦੇ। ਮੁਕਤੀਆਂ 'ਤੇ ਅੱਗ ਜਿਹੜੀ ਪਰਾਲੀ ਸਾੜ ਰਹੇ 'ਚ ਬਾਅਦ 'ਚ ਗੱਲ ਕਰਦੇ, ਪਹਿਲਾਂ ਇਹਨਾਂ ਦੀ ਦੱਸੋ ਕਿ ਆਹ ਜਿਹੜੇ ਹਾਲਾਤ ਹੈ, ਛੋਟੇ ਕਿਸਾਨ ਆ ਜਾਂ ਫਿਰ ਦਿਹਾੜੀ ਵਾਲੇ ਆ, ਕੀ ਰੈਕਮੈਂਡ, 2 ਮਿੰਟ ਹੈਗੇ ਜੇ ਚਾਹਤ, ਮੈਂ ਰੈਕਮੈਂਡ ਕੀ ਕਰੋਗੇ ਉਹਨਾਂ ਦੇ ਜੇ ਉਹਨਾਂ ਨੂੰ ਹੋਰ ਉੱਪਰ ਲਿਆਉਣਾ ਹੋਵੇ? ਹਾਲਾਂਕਿ ਪਹਿਲਾਂ ਨਾਲੋਂ ਤਾਂ ਮਨਰੇਗਾ ਵਗੈਰਾ ਪੈ ਕੇ ਥੋੜ੍ਹੇ ਜਿਹੇ ਹਾਲਾਤ ਬੈਟਰ ਨੇ, ਪਰ ਹੈ ਤਾਂ ਉਸ ਤਿਲ ਕਰਜ਼ੇ ਦੇ ਥੱਲੇ, ਉਹਨਾਂ ਨੂੰ ਕਿੱਦਾਂ ਉੱਪਰ ਲਿਆਉਣਾ ਹੈਗੇ ਆਪਣੇ? ਗੁਰਲਾਲ ਜੀ, ਕਿਸੇ ਵੀ ਸਿਸਟਮ ਨੂੰ ਜਦੋਂ ਤੁਸੀਂ ਰੀਓਰਗਨਾਈਜ਼ ਕਰਨਾ, ਜਦੋਂ ਸਾਡੇ ਮਸ਼ੀਨਰੀ ਆਈ ਐਗਰੀਕਲਚਰ ਸਾਰੀ ਦੁਨੀਆ 'ਚ ਆਈ, ਪਰ ਜਿਹੜੀ ਲੇਬਰ ਸੀ ਬੜੀ ਸਰਪਲਸ ਹੋ, ਜਿਹੜੇ ਕੰਮ ਅੱਜ ਪੰਜਾਬ 'ਚ ਚੱਲ ਰਹੇ ਆ ਇਹ ਅਮੈਰੀਕਾ ਵੀ ਇਹਦੇ ਵਿੱਚੋਂ ਨਿਕਲ ਉੱਠਿਆ। ਪਰ ਇਹਨਾਂ ਨੇ ਕਿਆ ਕੀਤਾ, ਇਹਨਾਂ ਨੇ ਪਹਿਲਾਂ ਪਿੰਡਾਂ ਨੂੰ ਚੰਗੀ ਤਰ੍ਹਾਂ ਡਿਵੈਲਪ ਕੀਤਾ, ਉੱਥੇ ਐਜੂਕੇਸ਼ਨ, ਹੈਲਥ, ਦੂਜੀ ਦੁਕਾਨ, ਬਿਜ਼ਨਸ, ਛੋਟੀ ਫੈਕਟਰੀ, ਫੀਡ ਮਿਲ, ਉਹ ਸਭ ਕੁਛ ਲਾਇਆ। ਉਹਤੋਂ ਬਾਅਦ ਜਦੋਂ ਲੋਕਾਂ ਕੋਲ ਐਜੂਕੇਸ਼ਨ ਆ ਗਈ, ਉਹ ਫਿਰ ਇੰਡਸਟਰੀ, ਫੈਕਟਰੀ, ਉਹ ਦੂਜੀਆਂ ਲੱਗੀਆਂ। ਹੁਣ ਪੰਜਾਬ ਦੇ ਵਿੱਚ ਜਾਂ ਇੰਡੀਆ ਸਾਰੇ 'ਚ ਇੰਨਾ ਜ਼ਿਆਦਾ ਇਹ ਵਰਕਰ ਹੈ। ਠੀਕ ਹੈ, ਗਵਰਨਮੈਂਟ ਆਫ ਇੰਡੀਆ ਇਹ ਸੋਚਦਾ, ਔਰ ਕਿਸੇ ਗੱਲ 'ਤੇ ਉਹ ਠੀਕ ਹੈ ਬਈ, ਐਗਰੀਕਲਚਰ 'ਚ ਇਨਕਮ ਘੱਟ ਹੈ, ਲੋਕ ਜ਼ਿਆਦਾ ਫਸੇ। ਪਰ ਗੱਲ ਇਹ ਹੈ, ਅਗਰ ਇਹਨਾਂ ਨੂੰ ਕੱਢਣਾ ਹੈ ਇੱਥੋਂ, ਬਹੁਤ ਅੱਛੀ ਸੋਚ ਹੈ, ਪਰ ਇਹਨਾਂ ਵਾਸਤੇ ਤੁਸੀਂ ਜਾਬ ਬਣਾਓ, ਇਹਨਾਂ ਭਾਵੇਂ ਮਿਨੀਮਮ ਵੇਜ ਜਾਬ ਹੋ। ਸੋ ਤੁਹਾਡੇ ਕੁਸਚਨ ਦਾ ਇਹ ਆਨਸਰ ਹੈ ਕਿ ਸਾਨੂੰ ਆਫ ਦਾ ਫਾਰਮ ਜਾਬ ਕ੍ਰੀਏਸ਼ਨ ਕਰਨੀ ਪਏਗੀ, ਫੈਕਟਰੀ ਦੀ ਹੋਵੇ, ਇੰਡਸਟਰੀ ਦੀ ਹੋਵੇ, ਮੈਨੂਫੈਕਚਰਿੰਗ ਦੀ ਹੋਵੇ, ਉਹਨਾਂ ਲੋਕਾਂ ਨੂੰ ਨੌਕਰੀ ਜਿਹੜੀ ਹੈ ਦੇਣੀ ਪਏਗੀ। ਜੇ ਉਹ ਪਿੰਡਾਂ 'ਚੋਂ ਉੱਠ ਕੇ ਭੱਜੇ ਭਜਾਏ ਸਤਾਏ
ਉਹ ਸ਼ਹਿਰਾਂ 'ਚ ਜਾ ਕੇ ਉਹ ਸਲਾਮੀ ਬਣਨੇ ਆ ਤਾਂ ਫਿਰ ਉਹ ਜਿੱਥੇ ਲੋਕ ਬੈਠੇ ਆ ਉੱਥੇ ਰਹਿਣ। ਉਹਨਾਂ ਵਾਸਤੇ ਪੇਂਡੂ ਸਿਸਟਮ ਵਿਕਾਸ ਦੀ ਗੌਰਮੈਂਟ ਆਫ ਇੰਡੀਆ ਨੂੰ ਬਹੁਤ ਲੋੜ ਹੈ, ਪੰਜਾਬ ਨੂੰ ਬਹੁਤ ਜ਼ਿਆਦਾ ਇਹਦੀ ਲੋੜ ਹੈ। ਤੇ ਸਾਡੇ ਉਹ ਕੋਈ ਕੁਛ ਸਾਡੇ ਇਹੋ ਜਿਹੇ ਡਾਰਕ ਟਾਈਮ ਚੱਲਿਆ ਜਿਹਨੂੰ ਟੈਰਰਿਜ਼ਮ ਟਾਈਮ ਕਹਿੰਦੇ ਆ, ਉਦੋਂ ਸਾਡੇ 'ਚੋਂ ਇੰਡਸਟਰੀ ਮੈਨੂਫੈਕਚਰਿੰਗ ਸਟੀਲ ਮਿੱਲਾਂ ਚਲੀਆਂ ਗਈਆਂ ਜਿਹੜੀਆਂ ਵਾਪਸ ਨਹੀਂ ਆਈਆਂ, ਜਿਹੜੀਆਂ ਸਾਡੇ ਲਾਗੇ ਚਾਗੇ ਵਾਲੀਆਂ ਸਟੇਟ ਸੀਗੀਆਂ ਹਿਮਾਚਲ ਜਾਂ ਦੂਜੀਆਂ ਕੁਛ, ਜਿਹੜੀ ਉੱਤਰਾਂਚਲ, ਉਹਨਾਂ ਨੇ ਟੈਕਸ ਬ੍ਰੇਕ ਇਹੋ ਜਿਹੇ ਪੈਕੇਜਸ ਦੇ ਦਿੱਤੇ ਸਾਰੇ ਇੰਡਸਟਰੀ। ਵੇਖੋ ਜੀ ਇੱਕ ਗੱਲ ਬੜੀ ਸੋਚਣ ਦੀ ਹੈ, ਸਾਰੇ ਪਹਿਲਾਂ ਰਿਚ ਇੰਡਸਟਰੀਅਲਸ ਜਿਹੜੇ ਉਹ ਪੰਜਾਬ ਦੇ ਲੋਕ ਸੀਗੇ, ਕੋਈ ਦਿੱਲੀ ਚਲ ਗਿਆ, ਕੋਈ ਹਿਮਾਚਲ ਚਲ ਗਿਆ, ਕੋਈ ਯੂਪੀ ਚਲਾ ਗਿਆ। ਸਾਡੀਆਂ ਗਵਰਨਮੈਂਟਾਂ ਨੇ ਪ੍ਰਤਾਪ ਸਿੰਘ ਕੈਰੋਂ ਤੋਂ ਬਾਅਦ ਕਿਸੇ ਚੀਫ ਮਿਨਿਸਟਰ ਨੇ ਇਹਨੂੰ ਸਾਂਭਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਸੋ ਇਸ ਕਰਕੇ ਉਹਨਾਂ ਨੂੰ ਵਾਪਸ ਲਿਆਉਣਾ, ਫੋਰਨ ਡਾਇਰੈਕਟ ਇਨਵੈਸਟਮੈਂਟ ਚੀਜ਼ਾਂ ਲਿਆਉਣੀਆਂ, ਇਹ ਬਹੁਤ ਜ਼ਰੂਰੀ ਹੁਣ ਗੱਲ ਬਣਦੀ ਹੈ। ਆਪ ਦੀ ਗੌਰਮੈਂਟ ਦਾ ਵੀ ਹਨੀਮੂਨ ਪੀਰੀਅਡ ਜਿਹੜਾ ਹੈ ਉਹ ਉਹਨਾਂ ਨੂੰ ਆਪ ਸਮਝਣਾ ਚਾਹੀਦਾ। ਠੀਕ ਹੈ ਉਹ ਬਹੁਤ ਅੱਛਾ ਕੰਮ ਕਰ ਰਹੇ ਹੈ, ਔਰ ਅਪੋਜੀਸ਼ਨ ਨੂੰ ਉਹਨਾਂ ਨੂੰ ਸਹਿਯੋਗ ਦੇਣਾ ਚਾਹੀਦਾ, ਟਾਈਮ ਦਿਓ ਉਹਨਾਂ ਨੂੰ। ਡਾਕਟਰ ਸਾਹਿਬ ਸਵਾਗਤ ਆਫਟਰ ਲਾਸਟ ਬ੍ਰੇਕ। ਆਪਾਂ ਗੱਲਾਂ ਬਹੁਤ ਕਰ ਲਈਆਂ, ਫਿਗਰਸ ਵੀ ਕਰ ਲਏ ਵੀ ਆਹ ਹੋਣਾ ਚਾਹੀਦਾ, ਆਹ ਹੋਣਾ ਚਾਹੀਦਾ, ਆਹ ਹੋਣਾ ਚਾਹੀਦਾ। ਮੁਕਤੀਆਂ, ਜੇ ਜਿਹੜਾ ਅੱਗ ਲਾ ਰਿਹਾ ਪਰਾਲੀ ਨੂੰ ਉਹ ਤੋਂ ਮੁਕਤੀ ਨਹੀਂ ਮਿਲੂਗੀ, ਜਿਹੜਾ ਪਾਣੀ ਵੇਸਟ ਹੋ ਰਿਹਾ ਕੱਦੂ ਕਰ ਕਰਕੇ, ਹਾਲਾਂਕਿ ਆਪਾਂ ਇੰਨੇ ਚੌਲ ਖਾਂਦੇ ਨਹੀਂ, ਰਾਈਸ ਬਾਹਰ ਜ਼ਿਆਦਾ ਖਾਂਦੇ ਜਾਂਦੇ ਆ, ਅਤੇ ਉਹ ਤੋਂ ਗ੍ਰੀਨ ਰੈਵੋਲਿਊਸ਼ਨ ਹੋਣ ਲਈ ਸੀਗਾ ਕਿ ਚਲੋ ਚੌਲ ਪੈਦਾ ਕਰਕੇ ਉਹਨਾਂ ਨੂੰ ਦਿਓ, ਪਰ ਪਾਣੀ ਜਿੱਦਾਂ ਤੁਸੀਂ ਦੱਸਿਆ ਕਿ ਡਾਰਕ ਜ਼ੋਨ ਬਣ ਰਿਹਾ ਹੁਣ, ਉਹ ਤੋਂ ਮੁਕਤੀ, ਅਤੇ ਉਸ ਤੋਂ ਬਾਅਦ ਜਿਹੜੀ ਕਰਪਸ਼ਨ ਆ, ਅਤੇ ਉਸ ਤੋਂ ਬਾਅਦ ਜਿਹੜੀ ਪੋਲਿਊਸ਼ਨ ਆ, ਅਤੇ ਉਸ ਤੋਂ ਬਾਅਦ ਜਿਹੜੀ ਡਰੱਗਸ ਦੀ ਮਾਰ ਪੈ ਰਹੀ ਆ ਬਾਰਡਰ ਪਾਰ ਤੋਂ, ਇਹ ਚਾਰ ਪੰਜ ਚੀਜ਼ਾਂ ਤੋਂ ਮੁਕਤੀ ਕਿਵੇਂ ਪਾਈਏ, ਤਾਂ ਕਿ ਜਿਹੜੇ ਤੁਸੀਂ ਆਪ ਹੀ ਦੱਸ ਕਹਿੰਦੇ ਹੋ ਕਿ ਹਿਮਾਚਲ ਜਾਂ ਹਰਿਆਣਾ ਜਾਂ ਯੂਪੀ ਵਾਲ ਜਿਹੜੇ ਬਿਜ਼ਨਸਿਸ ਚਲੇ ਗਏ ਆ, ਉਹ ਆਹ ਚੀਜ਼ਾਂ ਜੇ ਇਹਨਾਂ ਨੂੰ ਠੱਲ ਨਾ ਪਏ ਉਹਨਾਂ ਨੇ ਵਾਪਸ ਨਹੀਂ ਆਉਣਾ। ਆਪਣੇ ਕੋਲ ਹੈਗੇ 5-4 ਮਿੰਟ, ਤੁਸੀਂ ਇਹਦੇ ਬਾਰੇ ਕੋਈ ਚਾਨਣਾ ਪਾਉਣਾ ਪਾਓ। ਹਾਂਜੀ, ਇਸ ਤਰ੍ਹਾਂ ਹੈ ਜੀ ਗੁਰਲਾਲ ਜੀ, ਜੀ ਇਹ ਪੰਜਾਬ ਦੇ ਉਹ ਖੇਤ ਹੈ ਜਿੱਥੋਂ ਜ਼ਿੰਦਗੀ ਉੱਗਦੀ ਰਹੀ ਹੈ, ਇੱਥੋਂ ਬਾਗ ਉੱਗੇ, ਇੱਥੋਂ ਬਾਗਬਾਨ ਉੱਗੇ, ਇੱਥੋਂ ਲੱਖਾਂ ਟਨ ਕਰੋੜ ਅਨਾਜ ਦੇ ਭੰਡਾਰ ਉੱਗੇ। ਫਿਰ ਜਿਹੜਾ ਸਾਡਾ ਅੱਜ ਕਿਸਾਨ ਹੈ ਉਹ ਲਾਚਾਰ ਹੈ, ਕਰਜ਼ਾਈ ਹੈ, ਔਰ ਉਹ ਆਤਮ ਹੱਤਿਆਵਾਂ ਕਰ ਰਿਹਾ। ਹੁਣ ਪੰਜਾਬ ਦੀ ਕਿਸਾਨੀ ਜਿਹੜੀ ਉਹ ਡੁੱਬ ਰਹੀ, ਇਹਦੇ ਵਾਸਤੇ ਨਵੀਂ ਗਵਰਨਮੈਂਟ ਨੇ ਇੱਕ ਨਵੀਂ ਪੋਲਿਸੀ ਬਣਾਉਣ ਦੀ ਗੱਲ ਕਹੀ ਹੈ। ਦੇਖੋ ਇਹ ਪੋਲਿਸੀ ਦਾ ਜਿਹੜਾ ਮੇਨ ਫੋਕਸ ਹੋਣਾ ਚਾਹੀਦਾ, ਇਹਨੂੰ ਮੈਂ ਵਰਕਆਊਟ ਕੀਤਾ, ਉੱਥੇ ਹੋਰ ਲੋਕਾਂ ਵੀ ਕੀਤਾ ਹੋਵੇਗਾ, ਮੈਂ ਵੀ ਪੜ੍ਹ ਲਿਖ ਕੇ ਫਿਗਰ ਕੀਤੀ। ਸਾਡੀ ਸਟੇਟ 'ਚ ਅਸੀਂ 90% ਜਿਹੜੀ ਸਾਡੀ ਜ਼ਮੀਨ ਹੈ ਉਹ ਅਸੀਂ ਕਣਕ ਅਤੇ ਝੋਨੇ 'ਚ ਲਾਈ ਹੈ, 2.5% ਅਸੀਂ ਮਿਲਟ ਅਤੇ ਮੱਕੀ 'ਚ ਲਾਈ ਹੈ, 2.8% ਅਸੀਂ ਵੈਜੀਟੇਬਲ ਅਤੇ ਫਰੂਟ 'ਚ ਲਾਈ ਹੈ, 3.5% ਕਾਟਨ 'ਚ ਹੈ, 1% ਸ਼ੂਗਰ ਗ੍ਰੇਨ 'ਚ ਹੈ, ਅਤੇ 0.5% ਆਪਣੇ ਇਹ ਆਇਲ ਸੀਡ ਅਤੇ ਪਲਸਰ 'ਚ। ਅੱਜ ਦੇ ਦਿਨ 'ਚ ਪੰਜਾਬ ਦੀ ਜਿਹੜੀ ਫੈਟ ਦੀ ਅਤੇ ਆਇਲ ਦੀ ਕੰਜਮਸ਼ਨ ਸਾਰੇ ਇੰਡੀਆ ਨਾਲੋਂ ਜ਼ਿਆਦਾ, ਸਾਡਾ ਐਵਰੇਜ ਪੰਜਾਬੀ 28 ਕਿਲੋ ਜਿਹੜਾ ਤੇਲ ਹੈ ਉਹ ਸਾਲ ਦਾ ਉਹ ਵਰਤਦਾ। ਅਸੀਂ ਪ੍ਰੋਡਿਊਸ ਸਿਰਫ ਕਰਦੇ ਹਾਂ 4%, 96% ਅਸੀਂ ਬਾਹਰਲੀਆਂ ਸਟੇਟਾਂ ਤੋਂ ਲਿਆ ਕੇ ਇੱਥੇ ਅਸੀਂ ਯੂਜ ਕਰ ਰਹੇ। ਨੰਬਰ 2, ਜਿਹੜੀ ਵੈਜੀਟੇਬਲ ਅਤੇ ਫਰੂਟ ਹੈ ਇਹਦੀ ਇੰਨੀ ਵੈਲਿਊ ਹੈ, ਇਹ 4 ਗੁਣਾ ਵੈਲਿਊ ਹੈ ਇਹਦੀ। ਅਗਰ ਤੁਸੀਂ ਇਹਦੇ ਥੱਲੇ 20 ਏਕੜ ਜ਼ਮੀਨ ਲਾਓ ਇਹ ਓਨੀ ਵੈਲਿਊ ਪ੍ਰੋਡਿਊਸ ਕਰਦੇ ਆ ਜਿੰਨੀ 80 ਏਕੜ ਜ਼ਮੀਨ 'ਚੋਂ ਸੀਰੀਅਲ ਅਤੇ ਕਣਕ ਨਿਕਲਦੀ। ਤੋਂ ਇਹਦੇ ਨਾਲ ਤੁਸੀਂ ਅਸੀਂ ਅੱਗੇ ਹੁਣ ਚੱਲ ਕੇ ਵੇਖਣਾ ਹੈ ਵੀ ਇਹਦੇ ਨਾਲ ਬਹੁਤ ਜ਼ਿਆਦਾ ਇਹ ਫਾਇਦਾ ਹੋ ਸਕਦਾ। 3 ਚੀਜ਼ਾਂ ਪੰਜਾਬ ਨੂੰ ਕਰਨ ਦੀ ਲੋੜ ਨਵੀਂ ਪੋਲਿਸੀ 'ਚ। ਇੱਕ ਤਾਂ ਜਿਹੜੀਆਂ ਸਾਡੀਆਂ ਇੰਸਟੀਟਿਊਸ਼ਨਸ ਹੈ ਐਗਰੀਕਲਚਰ ਦੀਆਂ, ਰਿਸਰਚ ਦੀਆਂ, ਐਕਸਟੈਂਸ਼ਨ ਦੀਆਂ, ਟੀਚਿੰਗ ਦੀਆਂ, ਲਾਈਫ ਸਟਾਕ ਦੀਆਂ, 2 ਯੂਨੀਵਰਸਿਟੀਆਂ ਹੈਗੀਆਂ ਆਪਣੇ, ਇੱਕ ਤਾਂ ਉਹਨਾਂ ਦੀ ਪ੍ਰੋਪਰ ਫੰਡਿੰਗ ਕਰੋ। ਨੰਬਰ 2, ਜਿਹੜੇ ਸਾਡੇ ਸਕੂਲ ਹੈ 10+2 ਉਹਦੇ ਵਿੱਚ ਵੋਕੇਸ਼ਨਲ ਟ੍ਰੇਨਿੰਗ ਪ੍ਰੋਗਰਾਮ ਲਾਏ ਜਾਣ, ਜਿਹੜੇ ਛੋਟੇ ਮੱਛੀ ਪਾਲਣ, ਆਪਣੀ ਡੇਅਰੀ ਪਾਲਣ, ਕੋਈ ਹਾਰਟੀਕਲਚਰ, ਕੋਈ ਵੈਜੀਟੇਬਲ ਗਰੋ ਕਰਨੀ, ਇਹ ਜਿਹੇ ਨਿੱਕੇ ਨਿੱਕੇ ਫਰੂਟ ਬਾਣੀ ਕਰਨੀ, ਬਾਗ ਲਾਉਣੇ, ਤਾਂ ਇਹ ਕੰਪਲਸਰੀ ਹੋਣਾ ਚਾਹੀਦਾ।
10+2 ਭਾਵੇਂ ਉਹ ਦਿੱਲੀ ਸਕੂਲ ਬੋਰਡ ਹੈ, ਜਿਹੜਾ ਬੰਦਾ ਪੰਜਾਬ ਦੀ ਹੱਦ 'ਚ ਪੜ੍ਹੇਗਾ ਉਹਨੂੰ ਵੋਕੇਸ਼ਨਲ ਟ੍ਰੇਨਿੰਗ ਲੈਣੀ ਇੱਕ ਜ਼ਰੂਰੀ ਹੈ। ਹੁਣ ਆਪਣੇ ਇੱਥੇ ਯੂਨਾਈਟਿਡ ਸਟੇਟ 'ਚ ਹਰ ਸਕੂਲ 'ਚ ਵੋਕੇਸ਼ਨਲ ਟ੍ਰੇਨਿੰਗ ਹੈ, ਹਰ ਬੱਚੇ ਨੂੰ ਲੈਣੀ ਪੈਂਦੀ। ਡਾਕਟਰ ਬਣੋ, ਇੰਜੀਨੀਅਰ ਬਣੋ, ਡੈਂਟਿਸਟ ਬਣੋ, ਵੈਟਨੇਰੀਅਨ ਬਣੋ, ਛੋਟੇ ਛੋਟੇ ਕੰਮ ਉਹ ਜਿਹੜੇ ਵੈਲਡਿੰਗ ਜੇ ਉਹ ਸਿੱਖਣੇ ਪੈਂਦੇ। ਨੰਬਰ 3 ਜਿਹੜੀ ਇੱਕ ਜਿਹੜੀ ਜ਼ਮੀਨ ਦੇ ਨਾਲ ਰਿਲੇਟਡ, ਦੇਖੋ ਪੰਜਾਬ ਦੇ ਵਿੱਚ 34% ਜਿਹੜੇ ਕਿਸਾਨ ਹੈ ਉਹ 1 ਤੋਂ 3 ਏਕੜ ਵਾਲੇ, ਜਿਹੜੇ ਮੀਡੀਅਮ ਫਾਰਮਰ ਹੈ ਉਹ ਅੱਗੋਂ ਉਹਨਾਂ ਦੀ ਅਤੇ ਲਾਰਜ ਫਾਰਮਰ ਨੂੰ ਉਹਨਾਂ ਨੂੰ ਮੈਂ ਇਕੱਠਾ ਇੱਕ ਪਾਸੇ ਕਰ ਦਿੱਤਾ, ਉਹ 66%। ਇਹਦਾ ਮਤਲਬ ਇਹ ਹੈ ਕਿ ਜਿਹੜੇ 34% ਜਿਹੜੇ ਲੋਕ ਹੈ ਨਾ ਤਾਂ ਉਹ ਟਰੈਕਟਰ ਅਫੋਰਡ ਕਰ ਸਕਦੇ ਆ, ਨਾ ਕੁਛ ਕਰ ਸਕਦੇ, ਔਰ ਉਹ ਉਹਨਾਂ ਨੂੰ ਹਿਊਮਨ ਇੰਟੈਂਸਿਵ, ਲੇਬਰ ਇੰਟੈਂਸਿਵ ਐਗਰੀਕਲਚਰ 'ਚ ਜਾਣਾ ਚਾਹੀਦਾ। ਉੱਥੋਂ ਆਪਣਾ ਇਹ ਭਾਵ ਹੈ ਉਹ 1/3 ਸਮਾਲ ਸਕੇਲ ਪੋਲਟਰੀ ਕਰ ਲੈਣ, 1/3 ਉਹ ਡੇਅਰੀ ਕਰ ਲੈਣ, ਔਰ 1/3 ਉਹ ਵੈਜੀਟੇਬਲ ਅਤੇ ਫਰੂਟ ਦੇ ਵਿੱਚ ਚਲੇ ਜਾਣ। ਜੀ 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 ਡਾਕਟਰ ਸਾਹਿਬ, ਆਪਣੇ ਕੋਲ 2 ਮਿੰਟ ਰਹਿ ਗਏ, ਕੰਕਲੂਜਨ ਦਿਓ ਇਹਨਾਂ 'ਤੇ, ਕੰਕਲੂਡ ਕਰੀਏ ਆਪਾਂ, ਫਿਰ ਆਪਾਂ ਹੋਰ ਪ੍ਰੋਗਰਾਮ ਕਰਾਂਗੇ। ਅੱਛਾ, ਇਹ ਹੁਣ ਇਸ ਤਰ੍ਹਾਂ ਜੀ, ਇੱਕ ਤਾਂ ਜਿਹੜੇ ਸਮਾਲ ਫਾਰਮਰ ਇਹ ਅਸੀਂ ਸਾਨੂੰ 50% ਰਾਈਸ ਰਿਡਕਸ਼ਨ ਕਰਨੀ ਚਾਹੀਦੀ ਹੈ ਪੰਜਾਬ 'ਚ। ਜੀ ਜੀ ਜੀ, ਮੈਂ ਤਾਂ ਉਹਦੇ ਨਾਲ 80% 'ਤੇ ਜਾਣ, ਜੀ ਸਾਨੂੰ ਕੋਈ ਵਾਧੂ ਪੈਸਾ ਦੇਣ ਦੀ ਲੋੜ ਨਹੀਂ। ਜਿਹੜੀ ਸਾਡੀ CCL ਲਿਮਿਟ ਹੈ, ਕੈਸ਼ ਕ੍ਰੈਡਿਟ ਲਿਮਿਟ, ਉਹ ਸਾਡੀ ਕਣਕ ਤੇ ਝੋਨੇ ਚੋਂ, ਝੋਨੇ ਦੀ 38,000 ਕਰੋੜ, ਉਹ ਅਸੀਂ ਕੱਟ ਕਰ ਦਈਏ 19,000 ਕਰੋੜ ਸਾਡਾ ਉੱਥੇ ਰਹਿ ਜਾਂਦਾ। ਉਹਦੇ ਨਾਲ ਸਾਡਾ ਬਿਜਲੀ, ਪਾਣੀ, ਫਰਟੀਲਾਈਜ਼ਰ 1/3 ਹੋਰ ਬਚ ਜਾਏਗਾ, ਉਹ 4,45,000 ਕਰੋੜ ਹੈ। ਇਹ 23,500 ਕਰੋੜ ਹੈ, ਇਹਦੇ ਚੋਂ 34% ਜਿਹੜਾ ਕਿ 7,200 ਕਰੋੜ ਹੈ ਉਹ ਸਮਾਲ ਅਤੇ ਛੋਟੇ ਫਾਰਮਰਸ ਨੂੰ ਉਹਨਾਂ ਦੇ ਧੰਦਿਆਂ 'ਚ ਉਹਨਾਂ ਨੂੰ ਮਿਲਣਾ ਚਾਹੀਦਾ। ਉਹ ਸਬਜ਼ੀਆਂ, ਫਲ, ਬਾਗਬਾਨੀ, ਛੋਟੀ ਪੋਲਟਰੀ, ਡੇਅਰੀ, ਉਹ ਇਹੋ ਜਿਹੇ ਕੰਮ ਕਰਨ। ਅਗਰ ਕਿਸੇ ਸਾਲ ਉਹਨਾਂ ਦੀ ਪ੍ਰੋਡਿਊਸ ਦੀ ਮਿਨੀਮਮ ਲੋਅਰ ਪ੍ਰਾਈਸ ਉਹ ਘੱਟ ਜਾਵੇ ਤਾਂ ਉਹਨਾਂ ਨੂੰ ਐਟਲੀਸਟ ਕਾਸਟ ਪਲੱਸ 20-30% ਜਿਹੜਾ ਪ੍ਰੋਫਿਟ ਹੈ ਉਹ ਦੇਣ। MSP ਜਿਹੜੀ ਹੈ ਉਹ ਲਾਰਜ ਫਸਲਾਂ 'ਤੇ, ਆਲਟਰਨੇਟ ਕਰਾਪਸ 'ਤੇ ਦਿੱਤੀ ਜਾਏ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ ਆਇਲ ਸੀਡ, ਪਲਸਿਸ ਦੂਜਿਆਂ 'ਤੇ, ਉਹ ਬਜਟ 16,000 ਕਰੋੜ ਦਾ। ਸੋ ਇਹ 23,000 ਕਰੋੜ 'ਚ ਪੰਜਾਬ ਦੀ ਕਿਸਾਨੀ, ਪੰਜਾਬ ਦੀ ਪੇਂਡੂ ਆਰਥਿਕਤਾ ਉਹ ਬਿਲਕੁਲ ਮਜ਼ਬੂਤ ਕੀਤੀ ਜਾਂਦੀ ਹੈ। ਅਗਰ ਪਿੰਡ ਮਜ਼ਬੂਤ ਹੋ ਗਏ ਤਾਂ ਜਿਹੜੇ ਸ਼ਹਿਰ ਹੈ ਉਹ ਆਪਣੇ ਆਪ ਹੀ ਮਜ਼ਬੂਤ ਹੋ ਜਾਂਦੇ ਹੈ। ਸੋ ਇਸ ਕਰਕੇ ਇਹ ਬੜੀ ਲੋੜ ਹੈ, 5 ਮੁਕਤੀਆਂ ਦੀ ਲੋੜ ਹੈ ਪੰਜਾਬ ਨੂੰ। ਜਿਵੇਂ ਤੁਸੀਂ ਵੀ ਪਹਿਲਾਂ ਦੱਸਿਆ ਸੀ, ਕੱਦੂ ਮੁਕਤ ਚਾਹੀਦਾ ਪੰਜਾਬ, ਉਹਦੇ ਨਾਲ ਤੁਹਾਡਾ ਜਿਹੜਾ ਪਾਣੀ ਬਚ ਜਾਏਗਾ, ਅੱਗ ਮੁਕਤ, ਪਰਾਲੀ ਘੱਟ ਗਈ, ਹਵਾ ਠੀਕ ਹੋ ਗਈ, ਜ਼ਹਿਰ ਮੁਕਤ, ਘੱਟ ਫਰਟੀਲਾਈਜ਼ਰ ਹੋ ਗਏ। ਇਸ ਤੋਂ ਬਾਅਦ ਜਿਹੜੇ ਫਾਰਮਰ ਡੈਟ ਹੈ ਉਹ ਘੱਟ ਜਾਣਗੇ, ਉਹਨਾਂ ਦੀ ਇਨਕਮ ਵੱਧ ਜੂਗੀ। ਇਹਨੂੰ ਸਾਰੀ ਚੀਜ਼ ਨੂੰ ਕਰਨ ਵਾਸਤੇ ਪੰਜਾਬ ਨੂੰ ਕਰਪਸ਼ਨ ਮੁਕਤ ਕਰਨ ਦੀ ਲੋੜ ਹੈ। ਥੈਂਕ ਯੂ ਸਰ। ਜੀ ਜੀ, ਆਪਾਂ ਨਾ ਤੁਸੀਂ ਬੜੇ ਵਿਸਤਾਰ ਨਾਲ ਸਾਰੀ ਗੱਲ, ਵਕਤ ਇਜਾਜ਼ਤ ਨਹੀਂ ਦੇ ਰਿਹਾ, ਅਤੇ ਸਰ ਇੱਕ ਚੀਜ਼ ਆਪਾਂ, ਤੁਸੀਂ ਥੋੜ੍ਹੀ ਜਿਹੀ ਗੱਲ ਕੀਤੀ ਵੀ ਸੀਗੀ ਜੇ ਇਸ ਚੀਜ਼ ਨੂੰ ਜਿਹੜੀ ਛੋਟੀ ਕਿਸਾਨੀ ਨੂੰ ਉੱਪਰ ਲੈ ਕੇ ਆਉਣਾ, ਲਾਈਵ ਸਟਾਕ ਬਾਰੇ ਵੀ ਲੋਕਾਂ ਨੂੰ ਥੋੜ੍ਹਾ ਜਿਹਾ ਜਾਗਰੂਕ ਕਰਨਾ ਪਵੇ, ਅਤੇ ਬਹੁਤ ਕੰਟਰੀਆਂ ਨੇ ਤੁਹਾਡੇ ਕੋਲ ਵੀ ਫਿਗਰਸ ਪਏ ਕਿ ਉਹ ਆਪਾਂ ਉੱਥੇ ਕਿਸ ਦਿਨ ਸਪੈਸ਼ਲ ਪ੍ਰੋਗਰਾਮ ਲੈ ਕੇ ਆਵਾਂਗੇ ਡਾਕਟਰ ਸਾਹਿਬ ਉੱਤੇ। ਅੱਜ ਵਕਤ ਇਜਾਜ਼ਤ ਨਹੀਂ ਦੇ ਰਿਹਾ, ਅਖੀਰ ਦੇ ਵਿੱਚ ਮੈਂ ਇਹ ਕਹੂੰਗਾ ਤੁਹਾਡੀ ਵੀ ਉੱਥੇ ਗੱਲ ਚੱਲਦੀ ਰਹਿੰਦੀ ਪੰਜਾਬ ਗਵਰਨਮੈਂਟ ਨਾਲ, ਕੋਸ਼ਿਸ਼ ਕਰਿਓ ਕਿਤੇ ਨਾ ਕਿਤੇ, ਜੇ ਆਪਾਂ ਨੂੰ ਹੋਰ ਕਿਤੇ ਧੱਕਾ ਲਾਉਣ ਦੀ ਲੋੜ ਪਈ ਆਪਾਂ ਜ਼ਰੂਰ ਲਾਵਾਂਗੇ। ਸਰ ਅੱਜ ਤੁਸੀਂ ਟਾਈਮ ਕੱਢਿਆ, ਅਸੀਂ ਬੜੇ ਮਸ਼ਗੂਲ ਹਾਂ, ਬਹੁਤ ਬਹੁਤ ਧੰਨਵਾਦ ਤੁਹਾਡਾ।